ਸਬਸਕ੍ਰਾਈਬ ਕਰੋ ਟਰੈਕਟਰ ਫੈਨ ਚੈਨਲ ਨੂੰ, ਦੱਬੋ ਇਹ ਨੋਟੀਫਿਕੇਸ਼ਨ ਬੈਲ ਨੂੰ ਟਰੈਕਟਰਾਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ। ਮੈਂ ਵਰਿੰਦਰ ਬਰਾੜ, ਕਸਟਮਰ ਕੇਅਰ ਮੈਨੇਜਰ ਮਹਿੰਦਰਾ ਟਰੈਕਟਰ ਕੰਪਨੀ। ਇਹਦੇ ਵਿੱਚ ਇਹ ਸਾਡਾ ਇੱਕ ਨਵਾਂ ਮਾਡਲ ਹੈ 75 ਹਾਰਸ ਪਾਵਰ ਦੇ ਵਿੱਚ। ਇਹਦਾ ਮਹਿੰਦਰਾ ਨੋਵੋ 755 DI ਮਾਡਲ ਨੇਮ ਹੈ ਇਹਦਾ ਸਾਡਾ। ਇਹਦੇ ਵਿੱਚ ਅਸੀਂ ਮਹਿੰਦਰਾ ਕੰਪਨੀ ਵੱਲੋਂ ਥੋੜਾ ਡਿਫਰੈਂਟ ਲੈ ਕੇ ਆਏ ਹਾਂ ਹਾਈ ਐਂਡ ਕਸਟਮਰਸ ਲਈ, ਜਿਹਦੇ ਹਾਈ ਹਾਰਸ ਪਾਵਰ ਦੇ ਜਿੱਥੇ ਇੰਪਲੀਮੈਂਟਸ ਦੇ ਉੱਤੇ ਸਾਨੂੰ ਇਸ ਟਰੈਕਟਰ ਦੀ ਲੋੜ ਪੈਂਦੀ ਹੈ। ਇਹਦੇ ਵਿੱਚ ਅਸੀਂ ਜਿਹੜੇ ਚੇਂਜਸ ਕੀਤੇ ਆ ਫੀਚਰਸ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਇਹ ਕੰਪਨੀ ਫਿਟਡ ਜੈਨੂਨ ਅਸੈਸਰੀ ਨਾਲ ਆਉਂਦਾ, ਜਿਹਦੇ ਵਿੱਚ ਬੁੱਲ ਬਾਰ, ਫਰੰਟ ਵੇਟਸ, ਫੈਂਡਰਸ ਤੇ ਕਨੋਪੀ, ਇਹਦਾ ਜਿਹੜਾ ਫਾਈਬਰ ਹੁੱਡ ਹੈ ਇਹਦੇ ਨਾਲ ਆਉਂਦਾ। ਉਸ ਤੋਂ ਬਿਨਾਂ ਜੇ ਟੈਕਨੀਕਲ ਫੀਚਰਸ ਦੀ ਗੱਲ ਕਰੀਏ ਤਾਂ ਇਹ 75 ਹਾਰਸ ਪਾਵਰ ਦੇ ਵਿੱਚ ਟਰਬੋ ਚਾਰਜਰ ਇੰਜਨ ਹੈ। ਉਸ ਤੋਂ ਬਿਨਾਂ ਜੇ ਆਪਾਂ ਅੱਗੇ ਨੈਕਸਟ ਗੱਲ ਕਰੀਏ ਤਾਂ ਇਹ ਸਾਈਡ ਸ਼ਿਫਟ ਗੇਅਰ ਬਾਕਸ ਹੈ। ਇਹਦੇ ਵਿੱਚ 15 ਸਪੀਡਸ ਅੱਗੇ ਨੂੰ ਹੈ ਤੇ 15 ਸਪੀਡ ਪਿੱਛੇ ਨੂੰ ਹੈ। ਤੇ ਜਿਹੜਾ ਫਲੈਟ ਪਲੇਟਫਾਰਮ ਹੋਣ ਕਰਕੇ ਡਰਾਈਵਰ ਦੇ ਲਈ ਲੈਗਸ ਸਪੇਸ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਉਹਦਾ ਕੰਫਰਟ ਲੈਵਲ ਬਹੁਤ ਹਾਈ ਰਹਿੰਦਾ ਤੇ ਸੀਟ ਬਹੁਤ ਮਤਲਬ ਆਰਮਸ ਰੈਸਟ ਦੇ ਨਾਲ ਸੀਟ ਬਹੁਤ ਕੰਫਰਟੇਬਲ ਹੈ। ਇਹ ਸੈਂਕਰੋ ਸ਼ਟਲ ਲੀਵਰ ਹੈ, ਜਿਹੜਾ ਕਿ ਮੈਂ ਦੱਸਿਆ ਵੀ ਇਹ 15 ਸਪੀਡਸ ਅੱਗੇ ਨੂੰ ਤੇ 15 ਰਿਵਰਸ ਸਪੀਡ ਦੇ ਵਿੱਚ ਇਹਦੀਆਂ ਹੈਗੀਆਂ। 15+15 ਦਾ ਟਰਾਂਸਮਿਸ਼ਨ ਕਿਹਾ ਜਾਂਦਾ ਇਹ। ਤੇ ਉਸ ਤੋਂ ਬਾਅਦ ਇਹਦੇ ਵਿੱਚ ਡਿਜੀਟਲ ਟਾਈਪ ਕਲਸਟਰ ਲੱਗਿਆ ਹੋਇਆ, ਜਿਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਇੰਡੀਕੇਸ਼ਨਸ ਹੈ, ਜਿਸ ਤਰ੍ਹਾਂ 4 ਵੀਲ ਡਰਾਈਵ ਦੀ ਇੰਡੀਕੇਸ਼ਨ, ਪਲੱਸ 에ਅਰ ਕਲੌਗ ਇੰਡੀਕੇਟਰ ਦੀ, ਸਰਵਿਸ ਇੰਟਰਵਲ, ਸਰਵਿਸ ਡਿਊ ਦਾ ਇੰਡੀਕੇਟਰ ਹੈ, ਓਵਰ ਹੀਟਿੰਗ ਦਾ ਇੰਡੀਕੇਟਰ ਹੈ। ਇਸ ਤਰ੍ਹਾਂ ਦੇ ਕਾਫੀ। ਦੂਜਾ ਇਹਦੇ ਵਿੱਚ ਡਿਜੀਸੈਂਸ ਟੈਕਨੋਲੋਜੀ ਨਾਲ ਆਕੂਪਾਈਡ ਹੈ, ਜਿਹਦੇ ਵਿੱਚ ਟਰੈਕਟਰ ਨੂੰ ਤੁਸੀਂ ਮੋਬਾਈਲ ਐਪ ਦੇ ਉੱਤੇ ਟਰੈਕ ਕਰ ਸਕਦੇ ਹੋ ਵੀ ਟਰੈਕਟਰ ਕਿੱਥੇ ਚੱਲ ਰਿਹਾ ਹੈਗਾ, ਕਿਹੜੀ ਲੋਕੇਸ਼ਨ ਦੇ ਵਿੱਚ ਚੱਲ ਰਿਹਾ। ਤੇ ਤੁਹਾਡੀ ਮੋਬਾਈਲ ਐਪ ਦੇ ਉੱਤੇ ਕਾਫੀ ਇੰਡੀਕੇਸ਼ਨਸ, 10 ਦੇ ਕਰੀਬ ਇੰਡੀਕੇਸ਼ਨਸ ਆਉਂਦੀਆਂ। ਜਿਹੜੇ ਹਾਈ ਹਾਰਸ ਪਾਵਰ ਦੇ ਇੰਪਲੀਮੈਂਟਸ ਹੈ ਲਾਈਕ ਬੇਲਰ ਹੈ, ਉਹਨਾਂ ਦੇ ਲਈ ਇਹ ਕਾਫੀ ਸਫੀਸ਼ੀਐਂਟ ਮਾਡਲ ਹੈ ਉਹਨਾਂ ਲਈ। ਇਹਦੇ ਵਿੱਚ ਰੀਅਰ ਟਾਇਰ ਸਾਈਜ਼ ਹੈ ਜੋ 18/4/30 ਦਾ ਹੈ। ਲੁਕਸ ਵਾਈਜ਼ ਅਸੀਂ ਇਹਦੇ ਵਿੱਚ ਮਹਿੰਦਰਾ ਨਾਲੋਂ ਇੱਕ ਡਿਫਰੈਂਟ, ਪੁਰਾਣੇ ਸਾਡੇ ਮਾਡਲਸ ਨਾਲੋਂ ਡਿਫਰੈਂਟ ਇਹਦਾ ਕਲਰ, ਮੈਟੈਲਿਕ ਕਲਰ ਵੀ ਚੇਂਜ ਕੀਤਾ। ਇਹਦੇ ਵਿੱਚ ਅਸੀਂ ਕਲਰ ਤੇ ਡੈਕਾਲਸ ਹੈ ਜਿਹੜੇ ਉਹ ਡਿਫਰੈਂਟ ਨਵੇਂ। ਲਿਫਟ ਕਪੈਸਿਟੀ ਇਹਦੀ 2600 ਕਿਲੋ ਦੀ ਹੈ ਸਰ। ਇਹਦੇ ਵਿੱਚ ਆਕਸੀਲਰੀ ਵਾਲਵ ਫਿਟਡ ਹੈ। ਇਹਦੇ ਵਿੱਚ PTO ਦੀਆਂ 3 ਸਪੀਡਸ ਹੈ, 540 ਇਕਨੋਮੀ PTO ਤੇ ਰਿਵਰਸ PTO। ਤੇ ਉਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤਾਂ ਮੈਟੈਲਿਕ ਕਲਰ ਇਹਦਾ ਕਾਫੀ ਲਾਈਫ ਲੌਂਗ ਕਲਰ ਹੈ, ਜਿਹੜਾ ਕਿ ਨਾਰਮਲੀ ਆਪਾਂ ਆਟੋਮੋਬਾਈਲਸ ਯੂਜ਼ ਕਰਦੇ ਹਾਂ। ਸਾਈਡ ਸ਼ਿਫਟ ਗੇਅਰ ਬਹੁਤ ਅੱਛਾ। ਇਸ ਦੇ ਵਿੱਚ ਇੱਕ PTO ਦਾ ਬੜਾ ਵਧੀਆ ਫੀਚਰ ਹੈ, ਜਿਸ ਨੂੰ ਸਿੰਗਲ ਲੀਵਰ ਇੰਡੀਪੈਂਡੈਂਟ PTO ਕਲਚ। PTO ਦਾ ਕਲਚ ਇੰਡੀਪੈਂਡੈਂਟ ਹੈ। ਇਹਦਾ PTO ਦਾ ਕਲਚ ਪੈਰ ਦੇ ਵਿੱਚ ਨਾ ਹੋ ਕੇ ਹੱਥ ਦੇ ਵਿੱਚ ਦਿੱਤਾ ਹੋਇਆ ਹੈ। ਤੇ ਪ੍ਰਾਈਸ ਇਹਦੀ ਹੈ 12,80,000 ਦੇ, ਜੋ ਕਿ ਬੜਾ ਕੰਪੀਟੀਟਿਵ ਪ੍ਰਾਈਸ ਹੈ ਸਾਰੇ ਮਾਡਲਸ ਦੇ ਅਕੋਰਡਿੰਗ। 75 ਹਾਰਸ ਪਾਵਰ ਦੇ ਵਿੱਚ 4 ਵੀਲ ਡਰਾਈਵ ਵੀ ਮਿਲ ਰਿਹਾ ਤੁਹਾਨੂੰ, ਡਿਜੀਸੈਂਸ ਟੈਕਨੋਲੋਜੀ ਵੀ ਮਿਲ ਰਹੀ ਹੈ, 30 ਦੇ ਕਰੀਬ ਗੇਅਰ ਹੈ, 15 ਫਾਰਵਰਡ 15 ਰਿਵਰਸ। ਤੇ ਜਿਹੜਾ ਫਿਊਲ ਐਫੀਸ਼ੀਐਂਟ ਹੈ, ਫਿਊਲ ਐਫੀਸ਼ੀਐਂਟ ਦੇ ਵਿੱਚ ਇਹਦਾ ਕੂਲਿੰਗ ਸਿਸਟਮ ਬੜਾ ਇੰਪਰੂਵਡ ਹੈ। ਜਿਹੜਾ ਫਿਲਟਰ ਹੈ ਉਹ ਕਾਫੀ ਵੱਡੇ ਬਿਗਰ ਸਾਈਜ਼ ਦਿੱਤਾ ਹੋਇਆ ਹੈ, 9 ਇੰਚ ਦੇ ਕਰੀਬ ਇਹਦਾ 에ਅਰ ਫਿਲਟਰ ਦਿੱਤਾ ਹੋਇਆ ਸੀ।